हाँ जी, सत श्री अकाल जी सारिਆਂ ਨੂੰ। एस्कॉर्ट 1998 ਮਾਡਲ ਹੈ ਅਤੇ ਇਸਦੇ ਮਗਰਲੇ ਟਾਇਰਾਂ ਦੀ ਕੰਡੀਸ਼ਨ ਵੀ ਕਾਫੀ ਵਧੀਆ ਪਈ ਹੈ ਅਤੇ ਇੰਜਣ ਗੇਅਰ ਦਾ ਰੈਟਰ ਓਕੇ ਹੈ ਜੀ। ਅਤੇ ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਖੜ੍ਹਾ ਹੈ ਅਤੇ ਇਸ ਦੀ ਜੋ ਡਿਮਾਂਡ ਰੱਖੀ ਗਈ ਹੈ ਮਾਲਕ ਵੀਰ ਨੇ 65,000 ਰੁਪਇਆ ਰੱਖੀ ਹੈ। ਹਾਂਜੀ, ਇਹ ਪ੍ਰੀਤ ਵਾਲਾ ਦਾ 987 ਮਾਡਲ ਹੈ ਅਤੇ ਇਹਦੇ ਟਾਇਰਾਂ ਦੀ ਕੰਡੀਸ਼ਨ ਵੀ ਕਾਫੀ ਵਧੀਆ ਪਈ ਹੈ ਅਤੇ 2009 ਮਾਡਲ ਪੈਣਾ ਹੈ ਜੀ। ਅਤੇ ਇਹਦਾ 51 ਦੀ ਇੰਜਣ ਹੈ ਅਤੇ ਇਹ ਪੁੱਚੋ ਮੰਡੀ ਦੇ ਵਿੱਚ ਖੜੀ ਹੈ। ਜੋ ਇਹਦੀ ਡਿਮਾਂਡ ਰੱਖੀ ਹੈ ਉਹ ਮਾਲਕ ਵੀਰ ਨੇ 9 ਲੱਖ ਰੁਪਇਆ ਰੱਖੀ ਹੈ। ਹਾਂਜੀ, ਆਹ ਫੋਰਡ 3610 ਜੋ ਕਿ 1979 ਮਾਡਲ ਹੈ ਅਤੇ ਇਹ ਤਲਵੰਡੀ ਸਾਬੋ ਏਰੀਏ ਦੇ ਵਿੱਚ ਖੜ੍ਹਾ ਹੈ। ਇਹਦੇ ਟਾਇਰਾਂ ਦੀ ਕੰਡੀਸ਼ਨ ਵੀ ਕਾਫੀ ਸਾਫ਼ ਹੈ। ਜੋ ਇਸ ਦੀ ਡਿਮਾਂਡ ਰੱਖੀ ਗਈ ਹੈ ਉਹ ਮਾਲਕ ਵੀਰ ਨੇ 1 ਲੱਖ ਰੁਪਇਆ ਰੱਖੀ ਹੈ। ਹਾਂਜੀ, ਆਹ ਪੀ ਸੀਡਰ 2018 ਮਾਡਲ ਹੈ। ਇਹ ਬੁਢਲਾਡੇ ਏਰੀਏ ਦੇ ਵਿੱਚ ਖੜ੍ਹਾ ਹੈ ਅਤੇ ਇਹਦੀ ਕੰਡੀਸ਼ਨ ਵੀ ਕਾਫੀ ਵਧੀਆ ਹੈ ਅਤੇ ਜੋ ਇਸਦੀ ਡਿਮਾਂਡ ਰੱਖੀ ਹੈ ਉਹ ਮਾਲਕ ਵੀਰ ਨੇ 55,000 ਰੁਪਇਆ ਰੱਖੀ ਹੈ। ਹਾਂਜੀ, ਆਹ ਜਗਤਜੀਤ ਵਾਲਿਆਂ ਦਾ ਹੈਪੀ ਸੀਡਰ 2019 ਮਾਡਲ ਹੈ ਅਤੇ ਬੋਹੇ ਦੇ ਵਿੱਚ ਖੜ੍ਹਾ ਹੈ ਅਤੇ ਇਹਦੀ ਕੰਡੀਸ਼ਨ ਕਾਫੀ ਸਾਫ਼ ਹੈ ਅਤੇ ਜੋ ਇਸਦੀ ਡਿਮਾਂਡ ਰੱਖੀ ਹੈ ਉਹ ਮਾਲਕ ਵੀਰ ਨੇ 1 ਲੱਖ ਰੁਪਇਆ ਰੱਖੀ ਹੈ। ਅਤੇ ਇਹਦਾ ਨੰਬਰ ਤੁਹਾਨੂੰ ਸ਼ੋਅ ਹੋ ਰਿਹਾ ਹੋਵੇਗਾ ਸਕਰੀਨ 'ਤੇ। ਹਾਂਜੀ, ਆਹ ਰੇਡੀ ਮੋੜ ਏਰੀਏ ਦੇ ਵਿੱਚ ਖੜੀ ਹੈ ਅਤੇ ਇਹ 2013 ਦੇ ਵਿੱਚ ਬਣੀ ਸੀ ਅਤੇ ਇਹਦੀ ਕੰਡੀਸ਼ਨ ਵੀ ਕਾਫੀ ਵਧੀਆ ਹੈ। ਜੋ ਇਹਦਾ ਡਿਮਾਂਡ ਰੱਖੀ ਹੈ ਉਹ ਮਾਲਕ ਵੀਰ ਨੇ 14,000 ਰੁਪਇਆ ਰੱਖਿਆ ਹੈ। ਹਾਂਜੀ, ਆਹ ਬਾਲਰ 2018 ਮਾਡਲ ਹੈ ਅਤੇ ਮਾਨਸਾ ਏਰੀਏ ਦੇ ਵਿੱਚ ਖੜ੍ਹਾ ਹੈ ਅਤੇ ਇਸ ਦੀ ਜੋ ਡਿਮਾਂਡ ਰੱਖੀ ਹੈ ਉਹ 8,40,000 ਰੁਪਇਆ ਰੱਖੀ ਹੈ।